ਉਹ ਕਹਿੰਦੇ ਹੁੰਦੇ ਨਾ ਵੀ ਟਾਈਮ ਹਰੇਕ ਚੀਜ਼ ਦਾ ਜਵਾਬ ਦੇ ਦਿੰਦਾ। ਬਸ ਥੋੜਾ ਜਿਹਾ ਆਪਣਾ ਤਾਂ ਇਹ ਸੁਭਾਅ ਹੈ ਵੀ ਥੋੜਾ ਜਿਹਾ ਸਬਰ ਕਰੋ। ਤਰੱਕੀ ਜਰੀ ਜਾਵੇ ਨਾ ਐਵੇਂ ਸਾਲੇ ਖਾਂਦੇ ਨੇ ਜੇ ਖਾਸੀ ਆਓ ਜੰਗਾ ਵਿੱਚ ਇਹ ਆਉਗੀ ਮਿੱਠੀਏ ਤੇ ਲੈ ਜਣਾ ਚੋਂ ਆਉਂਦਾ ਤੇਰਾ ਯਾਰ ਸੀ ਜੰਗਾ ਵਿੱਚ ਇਹ ਆਉਗੀ ਮਿੱਠੀਏ ਤੇ ਲੈ ਜਣਾ ਚੋਂ ਆਉਂਦਾ ਤੇਰਾ ਯਾਰ ਸੀ